ਪੰਜਾਬ ਦੇ ਇੱਕ ਹੋਰ IAS ਅਫਸਰ ਕਰਨੈਲ ਸਿੰਘ ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਪੰਜਾਬ ਦੇ ਵਿੱਚ ਕੁਝ ਦਿਨਾਂ ਦੇ ਅੰਦਰ ਇਹ ਦੂਜਾ ਅਸਤੀਫਾ ਹੈ ਜਿਹੜਾ IAS ਅਫਸਰਾਂ ਨੇ ਰਿਟਾਇਰਮੈਂਟ ਤੋਂ ਪਹਿਲਾਂ ਦਿੱਤਾ ਹੈ, ਜਿਸ ਦੀਆਂ ਚਰਚਾਵਾਂ ਸਿਆਸੀ ਹਲਕਿਆਂ ਦੇ ਵਿੱਚ ਵੀ ਬਹੁਤ ਖੂਬ ਹੋ ਰਹੀਆਂ ਨੇ। ਇੱਕ ਹੋਰ ਸੀਨੀਅਰ IAS ਅਫਸਰ ਨੇ ਅਸਤੀਫਾ ਦਿੱਤਾ। ਇਸ ਤੋਂ ਪਹਿਲਾਂ IAS ਅਫਸਰ ਪਰਮਪਾਲ ਕੌਰ ਨੇ ਵੀ ਅਸਤੀਫਾ ਦਿੱਤਾ ਸੀ, ਤਾਂ ਦੂਜਾ ਅਸਤੀਫਾ IAS ਅਫਸਰ ਕਰਨੈਲ ਸਿੰਘ ਦੇ ਵੱਲੋਂ ਦਿੱਤਾ ਗਿਆ ਹੈ। 30 ਸਤੰਬਰ ਨੂੰ ਇਹ ਸੇਵਾ ਮੁਕਤ ਹੋ ਰਹੇ ਸੀ, ਤਾਂ ਸੇਵਾ ਮੁਕਤੀ ਤੋਂ ਪਹਿਲਾਂ ਇਹਨਾਂ ਅਸਤੀਫਿਆਂ ਦੇ ਮਾਇਨੇ ਕਿਹੜੇ ਦੇਖੇ ਜਾਣ। January 2024 ਨੂੰ ਕਪੂਰਥਲਾ ਦੇ DC ਦੇ ਅਹੁਦੇ ਤੋਂ ਕਰਨੈਲ ਸਿੰਘ ਨੂੰ ਹਟਾਇਆ ਗਿਆ ਸੀ, ਤਾਂ ਉਹ ਸੇਵਾ ਮੁਕਤ ਹੋ ਰਹੇ ਸੀ। 30 ਸਤੰਬਰ ਨੂੰ ਉਹਨਾਂ ਦੀ ਰਿਟਾਇਰਮੈਂਟ ਸੀ, ਪਰ ਉਸ ਤੋਂ ਪਹਿਲਾਂ ਇਹਨਾਂ ਨੇ ਅਸਤੀਫਾ ਦਿੱਤਾ ਹੈ। IAS ਅਫਸਰ ਕਰਨੈਲ ਸਿੰਘ ਅਸਤੀਫਾ ਦੇ ਚੁੱਕੇ ਨੇ। ਇਸ ਤੋਂ ਪਹਿਲਾਂ ਪਰਮਪਾਲ ਕੌਰ, ਜਿਹੜੇ ਬਠਿੰਡਾ ਨਾਲ ਸੰਬੰਧਿਤ ਨੇ, ਜਿਨ੍ਹਾਂ ਦਾ ਪਰਿਵਾਰ ਇੱਕ ਸਿਆਸੀ ਪਰਿਵਾਰ ਹੈ, ਉਹਨਾਂ ਦੇ ਵੱਲੋਂ ਵੀ ਅਸਤੀਫਾ ਦਿੱਤਾ ਗਿਆ। ਚਰਚਾਵਾਂ ਬਹੁਤ ਵੱਡੀਆਂ ਸੀ ਕਿ ਪਰਮਪਾਲ ਕੌਰ ਇਲੈਕਸ਼ਨ ਲੜ ਸਕਦੇ ਨੇ, ਪਰ ਇਹਨਾਂ ਚਰਚਾਵਾਂ 'ਤੇ ਮੋਹਰ ਆਖਿਰਕਾਰ ਕਦੇ ਲੱਗੇਗੀ। ਪਰ ਪੰਜਾਬ ਦੇ ਦੋ IAS ਅਫਸਰਾਂ ਨੇ ਕੁਝ ਦਿਨਾਂ ਦੇ ਅੰਦਰ ਅਸਤੀਫਾ ਦਿੱਤਾ ਹੈ। ਇਸ ਦੇ ਮਾਇਨੇ ਸਿਆਸੀ ਖੇਤਰ ਨਾਲ ਜੋੜ ਕੇ ਦੇਖੇ ਜਾਣ ਜਾਂ ਨਾ, ਪਰ IAS ਅਫਸਰ ਕਰਨੈਲ ਸਿੰਘ ਦੇ ਅਸਤੀਫੇ ਦੇ ਮਾਇਨੇ ਕੀ ਕੁਛ ਨੇ। 30 ਸਤੰਬਰ ਨੂੰ ਇਹਨਾਂ ਨੇ ਰਿਟਾਇਰ ਹੋਣਾ ਸੀ, ਉਸ ਤੋਂ ਪਹਿਲਾਂ ਇਹਨਾਂ ਨੇ ਅਸਤੀਫਾ ਦਿੱਤਾ। ਪਰ January 2024 'ਚ, ਯਾਨੀ ਕਿ 3 ਮਹੀਨੇ ਪਹਿਲਾਂ, ਕਪੂਰਥਲਾ ਦੇ DC ਦੇ ਅਹੁਦੇ ਤੋਂ ਇਹਨਾਂ ਨੂੰ ਹਟਾਇਆ ਗਿਆ। ਰੋਹਿਤ ਬਾਂਸਲ ਜ਼ਿਆਦਾ ਜਾਣਕਾਰੀ ਦੀ ਸਾਂਝ, ਪਰ ਰੋਹਿਤ, ਇਹ ਧੜਾਧੜ ਅਸਤੀਫਿਆਂ ਦੇ ਮਾਇਨੇ ਕਿਸ ਕਦਰ ਦੇਖੇ ਜਾਣ? ਜਿਹੜੇ ਆਫਿਸਰ ਸੀ ਕਰਨੈਲ ਸਿੰਘ, IAS ਅਧਿਕਾਰੀ ਸੀ, ਪ੍ਰਮੋਟ ਹੋ ਕੇ IAS ਬਣੇ ਸੀਗੇ, ਇਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਦਰਅਸਲ ਜਿਹੜੀ ਕਹਿ ਲਈਏ ਕਿ 30 ਜਨਵਰੀ 2024 ਨੂੰ ਕਪੂਰਥਲਾ ਦੇ DC ਦੇ ਅਹੁਦੇ ਤੋਂ ਇਹਨਾਂ ਨੂੰ ਹਟਾ ਦਿੱਤਾ ਗਿਆ ਸੀ, ਔਰ ਉਸ ਤੋਂ ਬਾਅਦ ਕੋਈ ਵੀ ਨਵੀਂ ਪੋਸਟਿੰਗ ਹੈ ਜਿਹੜੀ ਉਹ ਨਹੀਂ ਦਿੱਤੀ ਗਈ ਸੀ। ਫਿਲਹਾਲ ਦੀ ਘੜੀ ਜਿਹੜੀ ਕਹਿ ਲਈਏ ਕਿ ਬਿਨਾਂ ਪੋਸਟਿੰਗ ਤੋਂ ਇਹ ਕੰਮਕਾਰ ਕਰ ਰਹੇ ਸੀ, ਔਰ ਸ਼ਾਇਦ ਇਸੇ ਗੱਲ ਦੀ ਨਾਰਾਜ਼ਗੀ ਹੈ ਜਿਹੜੀ ਉਹ ਇਹਨਾਂ ਦੇ ਨਾਲ ਚੱਲੀ ਆ ਰਹੀ ਸੀ। ਔਰ ਕਿਉਂਕਿ 30 ਸਤੰਬਰ ਨੂੰ ਜਿਹੜਾ ਇਹਨਾਂ ਦੀ ਰਿਟਾਇਰਮੈਂਟ ਸੀਗੀ, ਔਰ ਲਗਭਗ ਕਹਿ ਲਈਏ ਕਿ 1 ਤੋਂ 2 ਮਹੀਨੇ ਤੱਕ, ਕਿਉਂਕਿ ਇਲੈਕਸ਼ਨ ਦਾ ਟਾਈਮ ਚੱਲਣਾ, ਔਰ ਇਹੀ ਇੱਕ ਵੱਡਾ ਕਾਰਨ ਰਿਹਾ ਕਿ ਜਿਹੜੇ ਕਰਨੈਲ ਸਿੰਘ ਦੇ ਵੱਲੋਂ ਇਹ ਅਸਤੀਫਾ ਦੇ ਦਿੱਤਾ ਗਿਆ। ਹਾਲਾਂਕਿ ਕਰਨੈਲ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਕੋਈ ਵੀ ਰਾਜਨੀਤੀ ਮਨਸ਼ਾ ਜਿਹੜੀ ਇਸਦੇ ਪਿੱਛੇ ਨਹੀਂ ਹੈ ਜਾਂ ਕਿਸੇ ਪਾਰਟੀ। ਬਿਲਕੁਲ ਬਿਲਕੁਲ, ਤਾਂ ਅਸਤੀਫਾ ਦਿੱਤਾ ਗਿਆ। ਬਹੁਤ ਵੱਡੀ ਚਰਚਾ ਹੈ। ਬਹੁਤ ਸ਼ੁਕਰੀਆ ਰੋਹਿਤ, ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ।